पिछले 21 जून नू बदनी कलां एरिया दे विच रहंदे एक कबाड़ी प्लेयर कुलविंदर सिंह किंदा उन्होंने देर रात नू अपने फेसबुक पेज तो लाइव होया सी। और लाइव के दौरान उन्होंने दसिया तीन व्यक्ति वो अपने घर पे आए हैं और उन्होंने अपने माता जी नू काफ़ी गंभीर सट्टा मार के चले गए ने। इधर बारे में उन्होंने जड़े जख्मी हुए माता जी के साथ साथ होते इन्होंने लाइव होके वीडियो वायरल की है। और जदों ये इन्फॉर्मेशन सू मिली सी इमीडिएटली बदनी कलां पुलिस और डीएसपी निगाल सिंह वाला मौका पर जाके तफ्तीश करना शुरू कर दी गई है। और मुरली सहायता लई माता नू मोगा सिविल हॉस्पिटल मूव कराता और उत्तों आगे फर्दर इलाज के लिए डीएमसी भी रेफर हुए ने। और माता जी बिल्कुल ठीक ठाक ने फिट है और उन्होंने बयान देता उस दिन को रात को करीब 10 बजे दो तीन अननोन बंदे उनके घर पे आए हैं सट्टा मार के गए हैं। उसी के मुताबिक हमने जड़े सेक्शन के मुताबिक केस रजिस्टर करना असी अनपहचान के खिलाफ केस रजिस्टर करके डीएसपी निगाल सिंह वालों एसएचओ वालों तफ्तीशी अमल च लिया जा रहा सी। उन्हें इस तफ्तीश के मुकम्मल होने असी जड़े मुदई है कुलविंदर किंदा जिन्होंने वायरल किया लाइव होके असी उन्होंने ही गिरफ्तार कर लिया है। क्योंकि उस दिन ची उन्होंने ये अपने माता का कैरेक्टर के बारे में थोड़ा शक कर दे हुए जड़े बदनी कला मेन रोड पे एक मीट शॉप तो जड़े मुर्गी काटना का दहा होता है नाइफ है उधर लेके घर पे चला गया और माता नाल इन्होंने खुद लड़ाई करके उन्होंने सट्टा मारी है। और निजी कारण करके जड़े ये कबड्डी प्लेयर करके इन्होंने तीन कबड्डी प्लेयर दे नाम लिया सी। असी हुण तक जड़े इन्वेस्टिगेशन कीती है उधर विचों सीसीटीवी कैमरा भी देखी है बाकी गलत तो तस्दीक किया है किसी अननोन बंदे इनके घर पे जाना उत्ते वारदात करने के बारे में कोई सबूत सामने नहीं आ रहा है। और जड़े कुलविंदर किंदा ने खुद अपने माता ने सट्टा मारी है और उन असी इसके आज अरेस्ट भी कर लिया है। फर्दर रिमांड से लेवांगे इन्हें दा पूछताछ कराएंगे ये क्यों होया की है बाकी इन्वेस्टिगेशन चल रही है। दोस्तों जिमें कि कल तुहानू अपडेट दिता सी बदनी कलां दे एक कबड्डी खिडारी कुलविंदर सिंह उर्फ किंदा बदनी कलां जिस दे कि एक सोशल मीडिया लाइव ने काफ़ी ज़्यादा विवाद पैदा कर दिता जिस ने कि अपने सोशल मीडिया लाइव ते कुछ लोगों के नाम लैके दोष लाया सी कि इन्हां लोगों ने जो कि खुद भी कबड्डी के खिडारी हैं उन्हां द्वारा उन्हां दे परिवार ते हमला करके उन्हां दी माता नूं गंभीर जख्मी कर दिता है। पर दोस्तों इस मामले नूं शुरू तो ही पुलिस वालों शक्की दस्या गया सी पर हुण इस मामले दे विच वड्डे खुलासे होए हन अते कहा गया है कि कुलविंदर सिंह किंदा बदनी कलां ने खुद आप ही अपनी माता नूं इस मौके जख्मी किया सी। अते दस दिए कि हालांकि किंदा बदनी कलां ने अपनी माता नूं जख्मी किया पर फिर भी जख्मी हालत दे विच उन्हां दी माता ने अपने पुत नूं बचाउण दी कोशिश कीती अते इह कहा कि कुछ अणपछाते लोकां ने उन्हां दे घर हमला कीता। सो आओ तुहानूं लै चलदे आं फुल वीडियो वल। दोस्तों तुहाडा की कहना है अजिही घटना बारे जरूर कमेंट करके दसणा क्योंकि उत्थे ही उह शख्स भी सामने आए सन जिन्हां ते किंदा बदनी कलां वल्लों दोष लगाए गए सन कि उस दी माता ते इन्हां लोकां वल्लों हमला कीता गया। सो देखो बैक टू बैक ए वीडियोज़ लाइव होया ਵੀ ਉਹਦੇ ਮਾਤਾ ਜੀ ਦੇ ਸੱਟਾਂ ਲੱਗੀਆਂ ਉਹਨਾਂ ਨੇ ਮੇਰਾ ਸੁਖੇ ਦਾ ਨਾਂ ਲਿਆ ਤੇ ਸਾਨੂੰ ਤਾਂ ਇਹੋ ਜਿਹਾ ਚਰਜ ਹੀ ਲੱਗਿਆ ਵੀ ਇਦਾਂ ਕਿੱਦਾਂ ਹੋ ਗਿਆ ਵੀ ਅਸੀਂ ਤਾਂ ਕਿਤੇ ਇਹੋ ਜਿਹਾ ਕੰਮ ਕਰਨ ਬਾਰੇ ਸੋਚ ਮਨ ਚ ਕਰਨਾ ਤਾਂ ਕੀ ਸੋਚ ਵੀ ਨਹੀਂ ਸਕਦੇ ਵੀ ਕਿਸੇ ਦੇ ਅਸੀਂ ਕਰ ਸਕੀਏ ਤੇ ਅਸੀਂ ਤੁਰੰਤ ਹੀ ਪਿੰਡ ਦੀ ਪੰਚਾਇਤ ਮੇਰੇ ਸਾਰੇ ਪਿੰਡ ਦੀ ਪੰਚਾਇਤ ਮੈਂਬਰ ਪੰਚਾਇਤ ਸਾਰੇ ਨਾਲ ਆਏ ਆ ਜਿੰਨੇ ਸਾਡੇ ਪਿੰਡੋਂ ਸੀ ਕੋਲਾ ਮੈਂ ਇਕੱਠੇ ਹੋ ਕੇ ਬਦਨੀ ਕਲਾਂ ਥਾਣਾ ਵਿਖੇ ਅਸੀਂ ਇੱਥੇ ਪ੍ਰਸ਼ਾਸਨ ਨੂੰ ਦੱਸਿਆ ਵੀ ਅਸੀਂ ਹਾਜ਼ਰ ਹਾਂ ਜਿਹੜੀ ਵੀ ਕੋਈ ਇਨਵੈਸਟੀਗੇਸ਼ਨ ਪ੍ਰਸ਼ਾਸਨ ਕਰਨੀ ਚਾਹੇ ਅਸੀਂ ਉਸ ਲਈ ਹਰ ਟਾਈਮ ਹਾਜ਼ਰ ਹਾਂ। ਅਸੀਂ ਹੁਣੀ ਜਦੋਂ ਹੀ ਪਤਾ ਲੱਗਿਆ ਤਾਂ ਘਰੇ ਪਏ ਸੀਗੇ ਤੇ ਉਹਦੀ ਜਦੋਂ ਸਾਨੂੰ ਪਤਾ ਲੱਗਿਆ ਸੀ ਨਾਲ ਦੀ ਨਾਲ ਹੀ ਸੁੱਖੇ ਦਾ ਮੈਨੂੰ ਫੋਨ ਆਇਆ ਕਹਿੰਦਾ ਵੀਡੀਓ ਇਦਾਂ ਦੇਖੀ ਤੇ ਸਾਰੇ ਪਿੰਡ ਪੰਚਾਇਤ ਚ ਫੋਨ ਕੀਤਾ ਸਾਰੇ ਪੰਚਾਇਤ ਵਾਲੇ ਨਾਲ ਸਾਡੇ ਪਿੰਡੋਂ ਵੀਰ ਆਏ ਆ ਤੁਸੀਂ ਪਠਾਣਾ ਬਦਨੀ ਕਲਾਂ ਆ ਕੇ ਪ੍ਰਸ਼ਾਸਨ ਨੂੰ ਦੱਸਿਆ ਵੀ ਪੇਸ਼ ਹੋਇਆ ਜੀ ਸਾਡਾ ਇਸ ਵਿੱਚ ਕੋਈ ਨੇੜ ਦਾ ਵੀ ਰੋਣੇ ਜਿੰਨੇ ਕਬੱਡੀ ਪ੍ਰੇਮੀ ਦੇਖਦੇ ਜਾਂ ਹੋਰ ਦੇਖਦੇ ਆ ਮੈਂ ਇੱਕ ਤੁਹਾਨੂੰ ਬਚਨ ਦਵਾਉਂਦਾ ਵੀ ਜੇ ਇਹੋ ਜਿਹਾ ਕੰਮ ਕਰਨਾ ਤਾਂ ਦੂਰ ਜੇ ਸੋਚਿਆ ਵੀ ਹੋਵੇ ਤੇ ਮੈਂ ਆਪਦੀ ਧੌਣ ਵੱਢ ਕੇ ਆਪ ਰੱਖ ਦੂੰਗਾ ਮੈਂ ਆਪਦੇ ਬੱਚਿਆਂ ਦੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਕਰਨਾ ਜੇ ਇਹੋ ਜਿਹੇ ਕੰਮ ਚ ਕਿਤੇ ਸੋਚਿਆ ਵੀ ਹੋਵੇ ਤਾਂ ਕੋਈ ਨੇੜ ਤੇੜਾ ਪਤਾ ਨੀ ਕੀ ਇਹ ਜਿਹਾ ਜਲਸੀ ਫੈਕਟਰ ਆ ਜਿਹੜਾ ਮੇਰਾ ਇੰਨਾ ਨਾਂ ਲੈ ਕੇ ਆਇਆ ਆਹ ਕੁਛ ਕੀਤਾ ਗਿਆ ਇਹਦੀ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਪੂਰੀ ਡੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ
ਜਿਹੜੀ ਵੀ ਇਨਵੈਸਟੀਗੇਸ਼ਨ ਜਿੱਥੇ ਵੀ ਸਾਨੂੰ ਕਹਿਣਗੇ ਅਸੀਂ ਉੱਥੇ ਹਰ ਟਾਈਮ ਹਾਜ਼ਰ ਹਾਂ। ਅਸੀਂ ਤਾਂ ਹੁਣ ਵੀ ਇਸ ਟਾਈਮ ਥਾਣਾ ਬਦਨੀ ਕਲਾਂ ਆ ਕੇ ਪੇਸ਼ ਹੋਏ ਹਾਂ ਤੇ ਜਦੋਂ ਵੀ ਸਾਨੂੰ ਪ੍ਰਸ਼ਾਸਨ ਸੱਦੂਗਾ ਅਸੀਂ ਇਸ ਤੋਂ ਐਸੇ ਟਾਈਮ ਤੇ ਵੀ ਜੇ ਸਾਡੀ ਕੋਈ 1% ਵੀ ਗਲਤੀ ਹੋਵੇ ਬਾਈ ਜੀ ਚੌਂਕ ਤੁਹਾਨੂੰ ਦਾ ਲੱਗ 1% ਵੀ ਕਿੰਦੇ ਦੀ ਮਾਂ ਦਾ ਸਾਡੀ ਮਾਂ ਹੈ ਵੀ ਅਸੀਂ ਇਦਾਂ ਦਾ ਸੋਚ ਵੀ ਸਕਦੇ ਗੇ ਠੀਕ ਹੈ ਨਾ ਕਰਨਾ ਤਾਂ ਦੂਰ ਜੇ ਕਿਤੇ ਸਾਡਾ ਇਹ ਜਾਂ ਨਾ ਹੋਇਆ ਕਿ ਨਾ ਜੀ ਅਸੀਂ ਆਪਦੇ ਆਪ ਨੂੰ ਖਤਮ ਕਰ ਲਾਂਗੇ ਜੇ ਇਹ ਜਾਂ ਗੱਲ ਕੋਈ ਵੀ ਇਹੋ ਜੀ ਗੱਲ ਹੋਵੇ ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਹਾਂਜੀ ਵੀ ਕੀ ਨਾ ਜਾਂ ਕੀਤੀ ਜਾਵੇ ਅਸੀਂ ਜਿੱਥੇ ਵੀ ਸਾਨੂੰ ਸੱਦਣਗੇ ਅੱਧੀ ਰਾਤ ਤੁਸੀਂ ਕਿਹੜੇ ਬੰਦੇ ਸਾਡਾ ਇਹਨਾਂ ਨਾ ਬਦਨਾਮ ਜਾਏ ਜਾਂ ਜਾਲਸੀ ਫਿਲਟਰ ਕਰਨਾ ਚਾਹੁੰਦੇ ਜੇ ਜੇ ਸਾਨੂੰ ਅੱਧੀ ਰਾਤ ਵੀ ਸੱਦਣਗੇ ਤਾਂ ਅਸੀਂ ਆਵਾਂਗੇ ਹਾਂਜੀ ਹਾਜ਼ਰ ਬਹੁਤ ਧੰਨਵਾਦ ਜੀ। ਪਿਛਲੇ 21 ਜੂਨ ਨੂੰ ਬਦਨੀ ਕਲਾਂ ਏਰੀਆ ਦੇ ਵਿੱਚ ਰਹਿੰਦੇ ਇੱਕ ਕਬੱਡੀ ਪਲੇਅਰ ਕੁਲਵਿੰਦਰ ਸਿੰਘ ਕਿੰਦਾ ਉਹਨੇ ਦੇਰ ਰਾਤ ਨੂੰ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਹੋਇਆ ਸੀ ਔਰ ਲਾਈਵ ਕੇ ਦੌਰਾਨ ਉਹਨੇ ਦੱਸਿਆ ਤਿੰਨ ਵਿਅਕਤੀ ਉਹ ਆਪਣੇ ਘਰ ਪਰ ਆਏ ਔਰ ਉਹਨੇ ਆਪਣੇ ਮਾਤਾ ਜੀ ਨੂੰ ਕਾਫੀ ਗੰਭੀਰ ਸੱਟਾਂ ਮਾਰ ਕੇ ਚਲੇ ਗਏ ਨੇ ਇਹਦੇ ਬਾਰੇ ਮੈਂ ਉਹਨੇ ਜਿਹੜਾ ਜ਼ਖਮੀ ਹੋਇਆ ਮਾਤਾ ਜੀ ਕੇ ਸਾਥ ਸਾਥ ਹੋਤੇ ਉਹਨੇ ਲਾਈਵ ਹੋ ਕੇ ਵੀਡੀਓ ਵਾਇਰਲ ਕੀਤੀ ਹੈ ਔਰ ਜਦੋਂ ਇਹ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਇਮੀਡੀਏਟਲੀ ਬਦਨੀ ਕਲਾਂ ਪੁਲਿਸ ਔਰ DSP ਨਿਗਾਲ ਸਿੰਘ ਵਾਲਾ ਮੌਕਾ ਪਰ ਜਾ ਕੇ ਤਫਤੀਸ਼ ਕਰਨਾ ਸ਼ੁਰੂ ਕਰ ਦਿੱਤੀ ਗਈ ਹੈ ਔਰ ਮੁੱਢਲੀ ਸਹਾਇਤਾ ਲਈ ਮਾਤਾ ਨੂੰ ਮੋਗਾ ਸਿਵਲ ਹਸਪਤਾਲ ਮੂਵ ਕਰਾਤਾ ਔਰ ਉਤੋਂ ਆਗੇ ਫਰਦਰ ਇਲਾਜ ਕੇ ਲਈ DMC ਵੀ ਰੈਫਰ ਹੋਏ ਨੇ ਔਰ ਮਾਤਾ ਜੀ ਬਿਲਕੁਲ ਠੀਕ ਠਾਕ ਨੇ ਕਿਟੇ ਔਰ ਉਹਨੇ ਬਿਆਨ ਦਿੱਤਾ ਉਸ ਦਿਨ ਕੋ ਰਾਤ ਕੋ ਕਰੀਬ 10 ਵਜੇ 2-3 ਅਨਨੋਨ ਬੰਦੇ ਉਨਕੇ ਘਰ ਪਰ ਆਏ ਸੱਟਾ ਮਾਰ ਕੇ ਗਏ ਹੈ ਉਸੀ ਕੇ ਮੁਤਾਬਕ ਹਮਨੇ ਜਿਹੜੇ ਸੈਕਸ਼ਨ ਕੇ ਮੁਤਾਬਕ ਕੇਸ ਰਜਿਸਟਰ ਕਰਨਾ ਅਸੀਂ ਅਣਪਛਾਣ ਕੇ ਖਿਲਾਫ ਕੇਸ ਰਜਿਸਟਰ ਕਰਕੇ DSP ਨਿਗਾਲ ਸਿੰਘ ਵੱਲੋਂ SHO ਵੱਲੋਂ ਤਫਤੀਸ਼ੀ ਅਮਲ 'ਚ ਲਿਆਉਂਦੇ ਜਾ ਰਹੇ ਸੀਗੀ ਹੁਣ ਇਸ ਤਫਤੀਸ਼ ਕੇ ਮੁਕੰਮਲ ਹੋਣ 'ਤੇ ਅਸੀਂ ਜਿਹੜੇ ਮੁਦਈ ਹੈ ਕੁਲਵਿੰਦਰ ਕਿੰਦਾ ਜਿਹਨਾਂ ਨੇ ਵਾਇਰਲ ਕੀਤਾ ਲਾਈਵ ਹੋ ਕੇ ਅਸੀਂ ਉਹਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ ਕਿਉਂਕਿ ਉਸ ਦਿਨ 'ਚ ਉਹਨੇ ਇਹ ਆਪਣੇ ਮਾਤਾ ਕਾ ਕੈਰੈਕਟਰ ਕੇ ਬਾਰੇ ਮੈਂ ਥੋੜ੍ਹਾ ਸ਼ੱਕ ਕਰਦੇ ਹੋਏ ਜਿਹੜੇ ਬਦਨੀ ਕਲਾਂ ਮੇਨ ਰੋਡ 'ਤੇ ਇੱਕ ਮੀਟ ਸ਼ਾਪ ਤੋਂ ਜਿਹੜੇ ਮੁਰਗੀ ਕਾਟਣਾ ਕਾ ਦਹਾ ਹੋਤਾ ਹੈ ਨਾਈਫ ਹੈ ਉਹਦਾ ਲੈ ਕੇ ਘਰ ਪਰ ਚਲਾ ਗਿਆ ਔਰ ਮਾਤਾ ਨਾਲ ਇਹਨਾਂ ਨੇ ਖੁਦ ਲੜਾਈ ਕਰਕੇ ਉਹਨਾਂ ਨੂੰ ਸੱਟਾਂ ਮਾਰੀ ਹੈ ਔਰ ਨਿੱਜੀ ਕਾਰਨ ਕਰਕੇ ਜਿਹੜਾ ਇਹ ਕਬੱਡੀ ਪਲੇਅਰ ਕਰਕੇ ਇਹਨਾਂ ਨੇ 3 ਕਬੱਡੀ ਪਲੇਅਰ ਦੇ ਨਾਮ ਲਿਆ ਸੀ ਅਸੀਂ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਕੀਤੀ ਹੈ ਉਹਦੇ ਵਿੱਚੋਂ CCTV ਕੈਮਰਾ ਵੀ ਦੇਖੀ ਹੈ ਬਾਕੀ ਗੱਲਾਂ ਤੋਂ ਤਸਦੀਕ ਕੀਆ ਹੈ ਕਿਸੇ ਅਨਨੋਨ ਬੰਦੇ ਇਨਕੇ ਘਰ ਪਰ ਜਾਣਾ ਉੱਤੇ ਵਾਰਦਾਤ ਕਰਨ ਕੇ ਬਾਰੇ ਮੈਂ ਕੋਈ ਸਬੂਤ ਸਾਹਮਣੇ ਨਹੀਂ ਆ ਰਹਾ ਔਰ ਜਿਹੜੇ ਕੁਲਵਿੰਦਰ ਕਿੰਦਾ ਨੇ ਖੁਦ ਆਪਣੇ ਮਾਤਾ ਨੂੰ ਸੱਟਾਂ ਮਾਰੀ ਹੈ ਔਰ ਹੁਣ ਅਸੀਂ ਇਸਕੇ ਅੱਜ ਅਰੈਸਟ ਵੀ ਕਰ ਲਿਆ ਹੈ ਫਰਦਰ ਰਿਮਾਂਡ 'ਚ ਲਵਾਂਗੇ ਇਹਨਾਂ ਦਾ ਪੁੱਛਤਾਛ ਕਰਾਂਗੇ ਇਹ ਕਿਉਂ ਹੋਇਆ ਕੀ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।